ਕਪੜਾ ਸੋਹਣਾ ਸੋਹਣਾ ਲੱਗਦਾ ਏ ਮਨ ਮੋੜਾ ਮੋੜਾ ਸਾਨੂੰ ਬੜਾ ਆਉਂਦਾ ਏ ਪਿਆਰ ਪੀਪੀ ਤੋਂ ਦੇ ਤੇਰੇ ਉੱਤੋਂ ਅਸੀਂ ਜਿੰਦਵਾ
अजब नशा तेरा प्यार अनोखा, बिन तेरे ना तड़कन तड़के सा लेना भी लगता औखा। मेरे सानू मेरे चावानू जोंदे रहन दी दे कोई वजह, बुल्ला कोलों गल दिल दी ना होवे किवें दस बयां कर देया। तेरे नजारे एह अख ने वेखे किवें अख जुबां कर देया। बुल्ला कोलों गल दिल दी ना होवे किवें दस बयां कर देया। तो चोरी तू कीती अदाए, ए अंगां दी खुशबू जो फुल महकदाए। हनेरे तो काला ए सुरमा नहीं है, तू अखां दे विच रातां नूं पर ले आए। मेरा कलमा तू हर लम्हा तू, मेरे जीने दी तू ए वजह। फुल्लां कोलों गल होवे किवें दस बयां कर देयां। तेरे नजारे एह अख ने वेखे किवें अख जुबां कर देयां। तीक अंदर मेरे वस गई है, तू साहां च बन के हवा रच गई है। ए कमड़ा जेहा दिल संभाले ना संभले, जदों दी तू इस दिल दी झूठ टप गई है। इना बातां दा मुलाकातां दा हुण कदे ना मुके सिलसिला। फुल्लां कोलों गल ना होवे किवें दस बयां कर देयां। तेरे नजारे एह अख ने वेखे किवें अख जुबां कर देयां। बड़ी खूबसूरत तू कच दी मूरत, ओनी सोनी सीरत जिन्नी सोनी सूरत। तू सुरमा बना मैनू नैणा च पर ले, मैनू सारी जिंदगी लई तेरी जरूरत। लै नेड़े कर तू प्रीत दौदर नू, साह दे नाल सा तू मिला। फुल्लां कोलों गल दिल दी ना होवे किवें दस बयां कर देयां। तेरे नजारे एह अख ने वेखे किवें अख जुबां कर देयां। फुल्लां कोलों गल दिल दी ना होवे किवें दस बयां कर देयां।
ਗੁਰੂ ਸਾਹਿਬ ਜੀ ਲਖਪੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮ ਦੀਨ ਤਮ ਜੁਗ ਜੁਗ ਦਾਤੇ ਸ਼ਬਦੇ ਦੇਹ ਬੁਝਾਈ ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮ ਦੀਨ ਤਮ ਜੁਗ ਜੁਗ ਦਾਤੇ ਸ਼ਬਦੇ ਦੇਹ ਬੁਝਾਈ ਹਰ ਜੀਓ ਕਿਰਪਾ ਕਰੋ ਤੁਮ ਪਿਆਰੇ ਸਤਿਗੁਰ ਦਾਤਾ ਮੇਲ ਮਿਲਾਵੋ ਹਰ ਨਾਮ ਦੇਵੋ ਅਧਾਰੇ ਰਹਾਵ ਮਨਸਾ ਮਾਰ ਦੁਬਦਾ ਸਹਿਜ ਸਮਾਣੀ ਪਾਇਆ ਨਾਮੇ ਅਪਾਰਾ ਹਰ ਚਾਖ ਮਨ ਨਿਰਮਲ ਹੋਆ ਕਿਲਵਿਹ ਕਟ ਨਹਾਰਾ ਸ਼ਬਦ ਮਰੋ ਫਿਰ ਆਪਣੇ ਜਿਸ ਪਾਵੇ ਤਸਦੀ ਨਾਨਕ ਨਾਮ ਰਤੇ ਸੁਖ ਪਾਇਆ ਦਰਗਹਿ ਜਪਹਿ ਸੇਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਦਿ ਗੁਰੇ ਨਮਹਿ ਸਵਾਦ ਗੁਰ ਕੇ ਨਮਹਿ ਸਤਿਗੁਰ ਕੇ ਨਮਹਿ ਸ੍ਰੀ ਗੁਰਦੇਵ ਕੇ ਨਮਹਿ ਅਖਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਾਲ ਕਲੇਸ਼ ਤਨ ਮਹਿ ਮਿਟਾਵੋ ਸਿਮਰੋ ਜਪ ਸੰਭਰੇ ਕੈ ਨਾਮ ਜਪ ਨਿਰੰਤਰ ਨਿਕੈ ਵੇਦ ਪ੍ਰਾਣ ਸਿਮਰ ਸਦਾ ਕਰ ਕੀਨੇ ਰਾਮ ਨਾਮ ਵੇਖਿਆ ਕਰ ਕਿਨ ਕਾਂਕ ਜਿਸ ਜੀ ਵਸਾਵੇ ਤਾਂ ਕਿ ਮਹਿਮਾ ਗਈ ਨ ਆਵੇ ਕਾਂਕੀ ਕੈ ਦਰਸ ਤਵਾਰੋ ਨਾਨਕ ਸਿੰਘ ਮੋਹਿ ਪਧਾਰੋ ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗ ਜਨਾ ਕੈ ਮਨ ਵਿਸਰਾਮ ਰਹਾਵ ਪ੍ਰਭ ਕੈ ਸਿਮਰਨ ਗਰਭ ਨਾਮ ਸਹਿ ਪ੍ਰਭ ਕੈ ਸਿਮਰਨ ਦੁਖ ਜਮ ਨ ਸਹਿ ਪ੍ਰਭ ਕੈ ਸਿਮਰਨ ਕਾਲ ਪਰ ਹਰੈ ਪ੍ਰਭ ਕੈ ਸਿਮਰਨ ਦੁਸ਼ਮਣ ਪਰੈ ਪ੍ਰਭ ਸਿਮਰਨ ਕਿਜ ਵਿਘਨ ਲਾਗੈ ਪ੍ਰਭ ਕੈ ਸਿਮਰਨ ਅੰਦਰ ਜਾਗੈ ਪ੍ਰਭ ਕੈ ਸਿਮਰਨ ਭਉ ਨਾ ਵਿਆਪੈ ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ ਪ੍ਰਭ ਕੈ ਸਿਮਰਨ ਸਾਧਕ ਸੰਗ ਸਰਬਣ ਦਾ ਨਾਨਕ ਹਰੰਗ ਪ੍ਰਭ ਕੈ ਸਿਮਰਨ ਸਹਿ ਨਾਉ ਨਿਧ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕੈ ਸਿਮਰਨ ਜਪਤਾ ਪੂਜਾ ਪ੍ਰਭ ਕੈ ਸਿਮਰਨ ਮਿਨਸੇ ਦੂਜਾ ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ ਪ੍ਰਭ ਕੈ ਸਿਮਰਨ ਦਰਗਹਿ ਮਾਨੀ ਪ੍ਰਭ ਕੈ ਸਿਮਰਨ ਹੋਏ ਸੁਭਲਾ ਪ੍ਰਭ ਕੈ ਸਿਮਰਨ ਸੁਮਨ ਫਲਾ ਸ੍ਰੀ ਸਿਮਰੇ ਜਿਨੇ ਆਪ ਸਿਮਰਾਏ ਨਾਨਕ ਤਾ ਕੈ ਲਾਖੋ ਪਾਏ ਪ੍ਰਭ ਕੈ ਸਿਮਰਨ ਸਭ ਤੇ ਉੱਚਾ ਪ੍ਰਭ ਕੈ ਸਿਮਰਨ ਉਦਰੇ ਮੂਚਾ ਪ੍ਰਭ ਕੈ ਸਿਮਰਨ ਤ੍ਰਿਹਣਾ ਬੁਝੈ ਪ੍ਰਭ ਕੈ ਸਿਮਰਨ ਸਭ ਕੈ ਸੁਝੈ ਪ੍ਰਭ ਕੈ ਸਿਮਰਨ ਅਹੇ ਜਮ ਪ੍ਰਾਸਾ ਪ੍ਰਭ ਕੈ ਸਿਮਰਨ ਪੂਰਨ ਆਸਾ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ ਅੰਮ੍ਰਿਤ ਨਾਰਦਮ ਅਹੇ ਸਮਾਏ ਪ੍ਰਭ ਜੀ ਵਸੇ ਸਾਧਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਪ੍ਰਭ ਕੋ ਸਿਮਰੈ ਸੇ ਧਨਵੰਤੇ ਪ੍ਰਭ ਕੋ ਸਿਮਰੈ ਸੇ ਪਤਵੰਤੇ ਪ੍ਰਭ ਕੋ ਸਿਮਰੈ ਸੇ ਜਨ ਪਰਵਾਨ ਪ੍ਰਭ ਕੋ ਸਿਮਰੈ ਪ੍ਰਧਾਨ ਪ੍ਰਭ ਕੋ ਸਿਮਰੈ ਸੇ ਦੇ ਮੋਤਾਜੇ ਪ੍ਰਭ ਕੋ ਸਿਮਰੈ ਸਰੂ ਕਰਾਜੇ ਪ੍ਰਭ ਕੋ ਸਿਮਰੈ ਸੇ ਸੁਖਵਾਸੀ ਪ੍ਰਭ ਕੋ ਸਿਮਰੈ ਸਦਾ ਬਨਾਸੀ ਸਿਮਰਨ ਤੇ ਲਾਗੇ ਜਿਨੇ ਆਪ ਦੇ ਆਲਾ ਨਾਨਕ ਜਨ ਕੀ ਮੰਗੇ ਰਵਾਲਾ ਪ੍ਰਭ ਕੋ ਸਿਮਰੈ ਸੇ ਪਰ ਉਪਕਾਰੀ ਪ੍ਰਭ ਕੋ ਸਿਮਰੈ ਤਨਸਤ ਬਲਹਾਰੀ ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ ਪ੍ਰਭ ਕੋ ਸਿਮਰੈ ਤਨ ਸੁਖ ਵਿਹਾਵੇ ਪ੍ਰਭ ਕੋ ਸਿਮਰੈ ਤਨੇ ਆਤਮ ਜੀਤਾ ਪ੍ਰਭ ਕੋ ਸਿਮਰੈ ਤਨ ਨਿਰਮਲ ਰੀਤਾ ਪ੍ਰਭ ਕੋ ਸਿਮਰੈ ਤਨੇ ਅਨੰਦ ਕਨੇਰੇ ਪ੍ਰਭ ਕੋ ਸਿਮਰ ਬਸੈ ਹਰ ਨੇਰੇ ਅਸੰਤ ਕਿਰਪਾ ਤੇ ਅੰਦਨ ਜਾਗ ਨਾਨਕ ਸਿਮਰਨ ਪੂਰੇ ਭਾਗ ਪ੍ਰਭ ਕੈ ਸਿਮਰਨ ਕਾਰਜ ਪੂਰੇ ਪ੍ਰਭ ਕੈ ਸਿਮਰਨ ਕਬੂਨ ਝੂਰੇ ਪ੍ਰਭ ਕੈ ਸਿਮਰਨ ਹਰ ਗੁਣ ਬਾਣੀ ਪ੍ਰਭ ਕੈ ਸਿਮਰਨ ਸਹਿ ਸੁਮਰ ਸੇ ਜਨ ਜਨ ਕੋ ਪ੍ਰਮਾਇਆ ਨਾਨਕ ਜਨ ਸ਼ਰਣੀ ਪਾਇਆ ਹਰ ਸਿਮਰਨ ਕਰ ਭਗਤ ਪ੍ਰਗਟਾਏ ਹਰ ਸਿਮਰਨ ਲਗ ਬੇਦ ਪਾਏ ਹਰ ਸਿਮਰਨ ਪੈਸਿ ਦਾਤੇ ਹਰ ਸਿਮਰਨ ਨੀ ਚੌਂਕ ਕੁੰਡ ਜਾਤੇ ਹਰ ਸਿਮਰਨ ਧਾਰੀ ਸੁਖਰ ਨਾ ਸਿਮਰ ਸਿਮਰਨ ਕਰ ਘੜਨਾ ਤੇ ਨਾਥ ਸ਼ਰਨ ਤੁਮਾਰੀ ਆਯੋ ਨਾਨਕੇ ਪ੍ਰਭ ਸਾਥ ਅਸ਼ਟਮੀ ਜੈ ਮਾਤ ਪਿਤਾ ਸੁਮੀ ਤਨ ਭਾਈ ਮਾਨੋਹ ਨਾਮ ਤਿਰ ਸੰਗ ਸਹਾਈ ਜੈ ਮਹਾਂ ਭਿਆਨ ਦੁਪਤ ਜਮ ਦਲੈ ਤੈ ਕੇਵਲ ਨਾਮ ਸੰਗ ਤੇਰਾ ਚਲੈ ਜੈ ਮਚਕਲ ਹੋਵੈ ਤਪਾਰੇ ਹਰ ਕੋ ਨਾਮ ਕਨਮੈ ਦਾਰੇ ਅਣਕ ਪੁਣੈ ਚੰਨ ਕਰਤ ਨੀ ਤਰੈ ਹਰ ਕੋ ਨਾਮ ਕੋੜ ਪਾਪ ਪਰ ਹਰੈ ਗੁਰਮੁਖ ਨਾ ਜਪੋ ਮਨ ਮੇਰੇ ਨਾਨਮ ਜਪ ਤਿਆ ਗਾਵੈ ਜੇ ਮਾਰ ਗਏ ਜਾਤ ਅਕੇਲਾ ਤੈ ਹਰ ਨਾਮ ਸਿੰਘ ਹੋ ਸਹਿਲਾ ਸਨਾਮ ਸਦਾ ਤਿਹਾਈਐ ਨਾਨਕ ਗੁਰਮੁਖ ਪਰਮਗਤ ਪਾਏ
ਛੋਟਾ ਨੇ ਕੋਟ ਲਖ ਬਾਹੀ ਨਾਮ ਜਪਤੈ ਪਾਰ ਪਰਾਹੀ ਇਨਕ ਬਿਗੰਜੇ ਆਏ ਸੰਗਾਰੈ ਹਰ ਕਾ ਨਾਮ ਤਤਕਾਲ ਅਧਾਰੈ ਇਨਕ ਜੁਣ ਜਿਨ ਮੈਂ ਮਰ ਜਾਮ ਨਾਮ ਜਪਤ ਪਾਵੈ ਵਿਸ਼ਰਾਮ ਹੋ ਮੈਲਾ ਮਲਕ ਗੁਣ ਧੋਵੈ ਹਰ ਕਾ ਨਾਮ ਕੂਟ ਪਾਖੋਵੈ ਐਸਾ ਨਾਮ ਜਪ ਮਨ ਰੰਗ ਨਾਨਕ ਭਾਈ ਅਸਾਧ ਕੇ ਸੰਗ ਜੇ ਵਾਰੇ ਗਗਨ ਜਾਇ ਨਕੂਸਾ ਹਰ ਕਾ ਨਾਮ ਸਿੰਘ ਤੋਸਾ ਜੈ ਪੈਂਡੇ ਮਹੰਤ ਗਵਾਰਾ ਹਰ ਕਾ ਨਾਮ ਸੰਗ ਜਿਆਰਾ ਜੈ ਪੰਤਰ ਕੁਣ ਸਜਾਨੋ ਹਰ ਕਾ ਨਾਮ ਤਨਲ ਪਛਾਨੋ ਜੈ ਮਹਾ ਭਿਆਨ ਤਤਬ ਕਾਮ ਤੈ ਹਰ ਕੇ ਨਾਮ ਕੇ ਤੁਮ ਉਪਰ ਸ਼ਾਮ ਜਹਾਂ ਤਰੀਖਾ ਮੰਤ ਜਿਆ ਕਰ ਕੈ ਤੈ ਨਾਨਕ ਹਰਾਰ ਅੰਮ੍ਰਿਤ ਵਰ ਕੈ ਭਗਤ ਜਨਾ ਕੇ ਵਰਤ ਰਣਾਮ ਸੰਤ ਜਨਾ ਕੇ ਮਨ ਵਿਸ਼ਰਾਮ ਹਰ ਕਾ ਨਾਮ ਦਾਸ ਕੀ ਓਟ ਹਰ ਕੈ ਨਾਮ ਦਰੇ ਜਨ ਕੋਟ ਹਰ ਜਸ ਕਰਤ ਸੰਤ ਦਿਨ ਰਾਤ ਹਰ ਹਰੇ ਔਗਤ ਸਾਧਕ ਮਾਤ ਹਰ ਜਨ ਕੈ ਹਰ ਨਾਮ ਨਦਾਨ ਪਰ ਬ੍ਰਹਮ ਜਨ ਕੀਨੋ ਦਾਨ ਮਨ ਤੋ ਰੰਗ ਹਰਦੇ ਰੰਗ ਏਕੈ ਨਾਨਕ ਜਨ ਕੈ ਵਿਰਤ ਬਵੇਕੈ ਹਰ ਕਾ ਨਾਮ ਜਨ ਕੋ ਮੁਕਤ ਜੁਗਤ ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ ਮਨ ਵਿਖਿਆ ਕਰੈ ਜਲ ਧੋਵੈ ਬਹੁ ਦੇ ਅਨੀਤ ਸ਼ੁਭ ਕਾ ਹੋਏ ਕਾਚੀ ਭੀਤ ਮਨ ਹਰ ਕੇ ਨਾਮ ਕੀ ਮਹਿਮਾ ਉਚ ਨਾਨਕ ਨਾਮ ਤੇਰੇ ਪਤ ਦਬਾ ਮੋਚ ਬਹੁਤ ਸਿਆਨਪ ਜਮ ਕਾ ਪਾ ਗਿਆ ਪੈ ਅਲਿਤਰ ਕਰ ਕ੍ਰਿਸ਼ਨ ਨਾ ਤਰਪੈ ਭੇਖ ਅਨੇਕ ਗਰਣੀ ਬੁਝੈ ਕੋਟ ਬੋਧਰ ਗਰਣੀ ਸਜੈ ਸੁਖ ਨਾਈ ਪਿਆ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਦੇ ਸਦਗਾਵੈ ਜੇ ਕੋ ਆਪਣੇ ਸੁਭਾ ਲੋਰੈ ਸਾਧ ਸੰਗੇ ਹੋ ਮੈਂ ਸ਼ੋਰੈ ਜੇ ਕੋ ਜਨਮ ਮਰਨ ਤੇ ਡਰੈ ਸਾਜਨਾ ਕੀ ਸ਼ਰਣੀ ਪਰੈ ਜੈਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕ ਤਾ ਕੈ ਬਲ ਬਲ ਜਾਸਾ ਸਲ ਪੁਰਖ ਮੈਂ ਪੁਰਖ ਪ੍ਰਧਾਨ ਸਾਧ ਸੰਗ ਜਾ ਕਾ ਮਿਟੈ ਅਭਿਮਾਨ ਆਵਸ ਕੋ ਜੋ ਜਾਣੈ ਨੀਚਾ ਸੋ ਕਰਿਐ ਸਭ ਤੇ ਉੱਚਾ ਜਾ ਕਾ ਮਨ ਸਗਲ ਕਰੀਨਾ ਹਰ ਹਰ ਨਾਮ ਤਨ ਕੜ ਕੜ ਜੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਪੇਖੇ ਸਗਲ ਸ੍ਰੇਸ਼ਟ ਸਾਜਨਾ ਸੁਖ ਦੂਜਨ ਸਮੁੰਦਰ ਸਥਿਤਾ ਨਾਨਕ ਪਾਪ ਪੁੰਨ ਨਹੀਂ ਲੇਪਾ ਨਿਰ ਤਨ ਕੋ ਧਨ ਤੇਰੋ ਨਾਉਣ ਥਾਵੇ ਕੋ ਨਾਉ ਤੇਰਾ ਥਾਉ ਨੇ ਮਨੇ ਕੋ ਪ੍ਰਭ ਤੇਰੋ ਮਾਨ ਸਲਕਟਾ ਕੋ ਦੇਵੋ ਦਾਨ ਕਰਨ ਕਰਾਵਣ ਹਰ ਸਵਾਮੀ ਸਲਕਟਾ ਕੇ ਅੰਤਰ ਜਾਮੀ ਨਾਮ ਜਪ ਨਿਰਮਲ ਕਰਮ ਸਗਲ ਕਿਰਿਆ ਮਹਿ ਉਤਮ ਕਿਰਿਆ ਸਭ ਸੰਗ ਗੁਰਮਤ ਮਲ ਹਿਰਿਆ ਸਗਲ ਉਦਮ ਉਦਮ ਭਲਾ ਹਰ ਕਾ ਨਾਮ ਜਪੋ ਜੀ ਸਦਾ ਸਗਲ ਬਾਣੀ ਮਹੇ ਅੰਮ੍ਰਿਤ ਬਾਣੀ ਹਰ ਕੋ ਜਸ ਵਸਰਮਖਾਨੀ ਸਗਲ ਥਾਨ ਤੇ ਉਤਮ ਥਾਨ ਨਾਨਕ ਜੇ ਕਟ ਵਸੇ ਹਰ ਨਾਮ ਸਲੋਕ ਨਿਰ ਗੁਣ ਆਰੇ ਆਨਿਆ ਸੋ ਪ੍ਰਭ ਸਦਾ ਸਮਾਲ ਜਨ ਕੀ ਆਸ ਚੀਤ ਰੱਖ ਨਾਨਕ ਸੀਤਲ ਜਲਾ ਜੇ ਪ੍ਰਸਾਦ ਭੋਗੀ ਸਵ ਰਸਾ ਸਮਗਰੀ ਸੰਗ ਸਾਥ ਬਸਾ ਦੀਨੇ ਹਸਤ ਪਾਵ ਕਰਨ ਨਿਤ ਰਸਨਾ ਐਸੇ ਦੁੱਖ ਮੂੜਿਆਂ ਦਵਿਆਪੇ ਨਾਨਕ ਕਾਣ ਲਿਓ ਪ੍ਰਭਾਪੇ ਆਦੇ ਅੰਤ ਜੋ ਰਾਖਣ ਹਾਰ ਇਸਿਓ ਪ੍ਰੀਤ ਨ ਕਰੇ ਗਵਾਰ ਜਾ ਕੀ ਸੇਵਾ ਨਵਨ ਦਪਾਵੇ ਤਾਸਿਓ ਮੂੜਾ ਮਨ ਨਹੀਂ ਲਾਵੇ ਜੋਠਾ ਕਰਸ ਸਦਾ ਹਜੂਰੇ ਤਾਕੋ ਅੰਦਾ ਜਾਣ ਦੂਰੇ ਜਾ ਕੀ ਟਹਿਲ ਪਾਵੇ ਦਰਗਹਿ ਮਾਨ ਇਸੇ ਬਸਾਰੇ ਮੁਗਦੇ ਅਜਾਨ ਸਦਾ ਸਦਾ ਏ ਭੂਲਨ ਹਾਰ ਨਾਨਕ ਰਾਖਣ ਹਾਰ ਅਪਾਰ ਰਤਨ ਤੇ ਆਕੋ ਡੀ ਸਿੰਘ ਰਚੈ ਸਾਧ ਛੋੜ ਛੂੜ ਸੰਗ ਮਚੇ ਜੋ ਛੱਡ ਨਾ ਸੋ ਅਸਤਰ ਕਰ ਮਾਨੇ ਜੋ ਹੋ ਵੰਸੋ ਦੂਰ ਪਰਾਨੇ ਛੁੱਟ ਜਾਏ ਤਿਸ ਕਰ ਸਰਮ ਕਰੈ ਸੰਗ ਸਹਾਈ ਤਿਸ ਪਰ ਹਰੇ ਚੰਦਰ ਲੇਪ ਉਤਾਰੈ ਧੋਏ ਤਦ ਪੀਪ ਸੰਗ ਸੰਗ ਹੋਏ ਅੰਧ ਕੂਪ ਮੈਂ ਪਤਤ ਵੀ ਕਰਾਲ ਨਾਨਕ ਕਾਲ ਲਿਓ ਪ੍ਰਭ ਦਿਆਲ ਕਰ ਤੂਤ ਪਸੂ ਕੀ ਮਾਂਸ ਜਾਤ ਲੋਕ ਪ੍ਰਚਾਰਾ ਕਰੇ ਦਿਨ ਰਾਤ ਬਾਹਰ ਭੇਖੇ ਅੰਤਰ ਮਲ ਮਾਇਆ ਸ਼ਬਦ ਨਾਇਕ ਚਰੇ ਛਪਾਇਆ ਬਾਹਰ ਗਿਆਨ ਧਿਆਨ ਇਸ਼ਨਾਨ ਅੰਦਰ ਵਿਆਪੇ ਲੋ ਸਵਾਨ ਅੰਤਰ ਅਗਨ ਭਾਰਤ ਸਵਾਨ
पातर कैसे करे अथा। जाके अंतर बसे प्रभु आप, नानक दे जन सहज समात, सुने अंधा कैसे मार्ग पावे, कर गले ओढ़ निभावे, कहां बिहारत बूझे डोरा, इसके ये तो समझे पोरा, कहां विष्ण पद गावे गंग, जतन करे तो भी सर भंग, कै पिंगल पर्वत पर पवन, नहीं हो तो आस गवन, करतार करना मैं दीन बेनती करे, नानक तुमरी कृपा तरे, संग सहाय सुआवे न जीत, जो मेराई दासो प्रीत, बलुआ के ग्रह पीतर बसे, आनंद केर माया रंग रसे, बिरड़ कर मन मन है प्रतीत, काल ना आवे मूड़े चीत, ओ मात पिता हम बालक तेरे, तुमरी कृपा मैं सुख नेरे, हुए न जाने तुमरा अंत, ऊंचे ते ऊंचा भगवंत, सगल समगरी तुमरे सूतर भारी, प्रसाद तिरुरे ता धर्म, मन सदा ध्याए केवल पार ब्रह्म, राम जी जपत दरगह मान पावे, नानक पासे की कर जावे, प्रसाद अरोकन चंदे ही, लिव लागो तिस राम स्नेही, जय प्रसाद तेरा उला रहत, मन सुख पावे हर हर जस कहत, जय प्रसाद ते सगल छिद्र ढाके, मन साली पर ठाकुर प्रभु ताके, जय प्रसाद तुमको ना पहुंचे, मन सार सार सिमरो प्रभु जे, जय प्रसाद पाई दुर्लभ दे, नानक तकी पग धरे, जय प्रसाद अपुखन पहरी जे, मन दिसि मर्द को आल सकी जय, जय प्रसाद असु हस्त सवारी, मन दिव्रा को कबु न बिसारी, जय प्रसाद बाग मी लगता ना, राग प्रवे प्रवे अपने मना, जिन तेरी मर बंट बनाई, कूड़ तो बैसा तिसे त्याई, तिसे त्याई जो एक अल्प है, या हुआ नानक तेरी है, जय प्रसाद करे पुन बौदान, जय प्रसाद तू अचार व्यवहारी, को साथ साथ चितारी, जय प्रसाद तेरा सुंदर रूप, सो प्रभु सिमरो सदा रूप, जय प्रसाद तेरी निकी जात, साध जना की अचरज कथा, साध के संगमुख उज्जल होत, साध संग बल सगली होत, साध के संग मिटे अभिमान, साध संग प्रगटे सुज्ञान, साध के संग पूजे प्रभु नेरा, साध संग सब होत नबीरा, साध के संग सदा परपूर, साध के संग आवे बस पंचा, साध संग मदरस सचा, साध संग होए सब की रेन, साध के संग मनोहर बैन, साध के संग न कतहु तावे, साध संग सत मन पावे, साध के संग माया ते भिन्न, साध संग नानक प्रभु साध संग दुश्मन समीत, साधु के संग महापनीत, साध संग के स्याने बैर, साध के संग नबी का पैर, साध के संग नाही को मंदा, साध संग जाने परमानंदा, साध के संग नाही हो ताप, साध के संग तले सवाप, पे जाने साध बढ़ाई, नानक साध प्रभु बने आई, साध के संग न कब हो तावे, साध के संग सदा सुख पावे, साध संग वस्त अगोचर लह, साधु के संग अजर सहे, साध के संग बस थान उचे, साधु के संग महल पहुंचे, साध के संग दृढ़े सब धर्म, साध के संग केवल पार ब्रह्म, साध के संग पाए नाम निदान, नानक साधु के कुर्बान, साध के संग सब कुल उधार, साध संग साध मीत कुटुंब निस्तारी, साध के संग सब फल काम, नानक साध के संग सब संग संग नहीं कछ काल, दर्शन भेटत होत निहाल, साध के संग नरक पर हरे, नानक उदरे साध सुनसे, साध के संग सुनो हर नाम, साध के संग हरि गुण गाओ, साध के संग न मन ते बिस्तरे, साध संग सर्प निस्तरे, साध के संग लगे प्रभु मीठा, साधु के संग कट कट बुझी, साध की सोभा साध बने आई, नानक साध प्रभु भेद न पाई, स्वरूप मन साचा मुख साचा सोए, अमर न पेखे कसबन कोए, नानक रचन ब्रह्म ज्ञानी होए, अष्टपदी ब्रह्म ज्ञानी सदा निर्लेप, जैसे जल में कमल लेप, ब्रह्म ज्ञानी सदा निर्दोख, जैसे सुर सरम को शोक, ब्रह्म ज्ञानी कै दृष्ट समान, जैसे राज रंग को लागे तुल भवान, ब्रह्म ज्ञानी कै तीर रेक, जो मुद्दा हो दे को चंदन लेप, ब्रह्म ज्ञानी सगल की रीना, आत्म रस ब्रह्म ज्ञानी जीना, ब्रह्म ज्ञानी की सब ऊपर मया, ब्रह्म ज्ञानी के कछ बुरा न पाया, ब्रह्म ज्ञानी सदा समदर्शी, ब्रह्म ज्ञानी की दृष्टि अमृत बरसी, ब्रह्म ज्ञानी बंधन ते मुक्ता, ब्रह्म ज्ञानी की निर्मल जूता, ब्रह्म ज्ञानी का भोजन ज्ञान, नानक ब्रह्म ज्ञानी का ब्रह्म ज्ञान, ब्रह्म ज्ञानी एक परास, ब्रह्म ज्ञानी का नहीं विनाश, ब्रह्म ज्ञानी का गरीबी समाहा, ब्रह्म ज्ञानी पर उपकार महा,
ਗਿਆਨੀ ਕੈ ਨਾਹੀ ਧੰਦਾ ਗਿਆਨੀ ਸੋ ਫਲ ਫਲਾ ਬ੍ਰਹਮ ਗਿਆਨੀ ਸੰਗ ਸਗਲ ਉਧਾਰ ਨਾਨਕ ਬ੍ਰਹਮ ਗਿਆਨੀ ਜਪੇ ਸਗਲ ਸੰਸਾਰ ਬ੍ਰਹਮ ਗਿਆਨੀ ਕੈ ਏਕ ਰੰਗ ਬ੍ਰਹਮ ਗਿਆਨੀ ਕੇ ਬਸੇ ਪ੍ਰਸੰਗ ਬ੍ਰਹਮ ਗਿਆਨੀ ਕੈ ਨਾਮ ਆਧਾਰ ਬ੍ਰਹਮ ਗਿਆਨੀ ਕੇ ਨਾਮ ਪਰਵਾਰ ਬ੍ਰਹਮ ਗਿਆਨੀ ਸਦਾ ਸਤ ਜਾਗਤ ਬ੍ਰਹਮ ਗਿਆਨੀ ਤ੍ਰੈ ਸਮਾਰ ਕੋ ਸੰਗ ਨ ਜਾਵੇ ਉਹ ਲਸਕਰ ਮਾਨਕ ਉਪਰ ਕਰੇ ਆਸ ਪਰ ਭੀਤਰ ਤਾਕਾ ਹੋਏ ਵਿਨਾਸ ਸਭ ਤੇ ਆਪ ਜਾਣੇ ਬਲਵੰਤ ਕਿਨ ਮੈਂ ਹੋਏ ਜਾਏ ਬਸਮੰਤ ਕਿਸੇ ਨਾ ਬਦੇ ਆਪ ਅਹੰਕਾਰੀ ਧਰਮ ਰਾਏ ਕਿਸ ਕਰੇ ਖੁਆਰੀ ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ ਸੋ ਜਨ ਨਾਨਕ ਦਰਗਹਿ ਪਰਵਾਨ ਕੋਟ ਕਰਮ ਕਰੇ ਹੋ ਧਾਰੇ ਸਰਬ ਪਾਏ ਸਗਲੇ ਫਿਰ ਧਾਰੇ ਅਨਿਕ ਤਪੱਸਿਆ ਕਰੇ ਅਹੰਕਾਰ ਨਰਕ ਸਵਰਗ ਫਿਰ ਫਿਰ ਅਵਤਾਰ ਅਨਿਕ ਜਤਨ ਕਰ ਆਤਮ ਨਹੀਂ ਦਰਵੇ ਹਰ ਦਰਗਹਿ ਕੋ ਕੈਸੇ ਗਵੇ ਆਪਸ ਕੋ ਜੋ ਭਲਾ ਕਹਾਵੇ ਕਿਸੇ ਭਲਾਈ ਨਿਕ ਨਾ ਆਵੇ ਸਰਬ ਕੀ ਰੇਣ ਜਾ ਕਾ ਮਨ ਹੋਏ ਕੋ ਨਾਨਕ ਤਾਂ ਕੀ ਨਿਰਮਲ ਸੋਏ ਜਬ ਲਗ ਜਾਣੇ ਮੁਝ ਤੇ ਕੁਛ ਹੋਏ ਤਾਂ ਇਸ ਕੋ ਸੁਖ ਨਾ ਲਈ ਕੋਏ ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਬ ਚੋਨ ਮੈਂ ਫਿਰਤਾ ਜਬ ਧਾਰੇ ਕੋ ਬੈਰੀ ਮੀਤ ਤਬ ਲਗ ਨੈ ਜਲ ਨਾਹੀ ਜੀਤ ਜਬ ਲਗ ਮੋਹ ਮਗਨ ਸੰਗ ਮਾਏ ਤਬ ਲਗ ਧਰਮ ਰਾਏ ਦੇਸ ਜਾਏ ਪ੍ਰਭ ਕਿਰਪਾ ਤੇ ਬੰਧਨ ਟੂਟੇ ਮੁਰ ਪ੍ਰਸਾਦ ਨਾਨਕ ਹੋ ਛੂਟੇ ਸੈਸ ਖਟੇ ਲਖ ਕੋ ਸਰਸ ਦਾ ਨਾਨਕ ਹਰ ਜਾਪ ਕਰਨ ਕਰਾਵਨ ਕਰਨੇ ਹਾਰ ਇਸੇ ਹਾਥ ਨਾ ਵਿਚਾਰ ਜੈਸੀ ਦ੍ਰਿਸ਼ਟੀ ਕਰੇ ਤੈਸਾ ਹੋਏ ਆਪੇ ਜੋ ਕਿਛ ਕੀਨੋ ਸੋ ਆਪਣੇ ਰੰਗ ਸਭੇ ਦੂਰ ਸਭੂ ਕੇ ਸੰਗ ਜੇ ਦੇਖੇ ਕਰੇ ਵਿਵੇਕ ਮਰੇ ਨਾ ਬਿਨ ਸੇ ਆਵੇ ਨਾ ਜਾਏ ਨਾਨਕ ਸਦਹਿ ਰਹਿ ਸਮਾਏ ਆਪ ਬਿਸਿਆ ਸਮਝੇ ਆਪ ਆਪੇ ਰਚਿਆ ਸਭ ਕੇ ਸਾਥ ਆਪ ਕੀਨੋ ਆਪਨ ਵਿਸਥਾਰ ਸਭ ਕੁਛ ਸੁਖਾਉ ਕਰਨੇ ਹਾਰ ਉਸ ਤੇ ਭਿੰਨ ਕਹੋ ਕੁਛ ਹੋਏ ਨਾਮ ਜਨੰਦਰ ਏਕ ਸੋਏ ਆਪਣੇ ਚਲ ਤਾਪ ਕਰਨੇ ਹਾਰ ਗੋਤ ਕਰੇ ਰੰਗ ਅਪਾਰ ਮਨ ਮੈਂ ਆਪ ਮਨ ਆਪਣੇ ਮਾਹੇ ਨਾਨਕ ਕੀਮਤ ਕਹਿ ਦਈ ਉਦਰਨ ਹਾਰ ਸੰਤ ਨਿੰਦਾ ਨਾਨਕਾ ਨਾਰ ਬੋਰ ਸੰਤ ਕੇ ਦੁਖਨ ਜਮਦੇ ਨਹੀਂ ਛੁਟੇ ਸੰਤ ਕੇ ਦੁਖਨ ਸੁਖ ਸਭ ਜਾਏ ਸੰਤ ਕੇ ਦੁਖਨ ਨਰਕ ਮੈਂ ਪਾਏ ਸੰਤ ਕੇ ਦੁਖਨ ਮਤ ਹੋਏ ਮਲੀਨ ਸੰਤ ਕੇ ਦੁਖਨ ਸੇ ਸਭ ਜਾਏ ਸੰਤ ਕੇ ਦੁਖਨ ਮੇਂ ਚਿਤ ਜਾਏ ਸੰਤ ਕਾ ਦੁਖ ਕੀ ਥਾਉ ਕੋ ਨਹੀਂ ਸੰਤ ਕਾ ਦੁਖ ਕੀ ਥਾਉ ਕੋ ਨਹੀਂ ਨਾ ਨਹੀਂ ਪਾਵੇ ਤੋ ਮੋਹ ਸੰਤ ਪਾਵੇ ਤੋ ਵਿਗਤ ਪਾਏ ਸੰਤ ਕਾ ਨਿੰਦਕ ਮਹਾਤਾਈ ਸੰਤ ਕਾ ਨਿੰਦਕ ਨਿੰਦਕ ਨਾ ਪਾਈ ਸੰਤ ਕਾ ਨਿੰਦਕ ਮਹਾਤਿਆਰਾ ਸੰਤ ਕਾ ਨਿੰਦਕ ਪਰਮੇਸ਼ਵਰਾ ਸੰਤ ਕਾ ਨਿੰਦਕ ਰਾਜ ਤੇਹੀਨ ਸੰਤ ਕਾ ਨਿੰਦਕ ਦੁਖਿਆ ਹੋਈਆ ਸੰਤ ਕਾ ਨਿੰਦਕ ਕੋ ਸਰਬ ਰੋਗ ਸੰਤ ਕੇ ਨਿੰਦਕ ਕੋ ਸਰਬ ਰੋਗ ਸੰਤ ਕੇ ਨਿੰਦਾ ਦੋਖ ਮੈਂ ਦੋਖ ਨਾਨਕ ਸੰਤ ਪਾਵੇ ਤੋ ਕੀ ਮਹੰਕਾਰੀ ਸੰਤ ਕਾ ਦੁਖੀ ਸਦਾ ਬਿਕਾਰੀ ਸੰਤ ਕਾ ਦੁਖੀ ਜਨਮਾ ਮਰੈ ਸੰਤ ਕੀ ਦੁਖ ਨਾ ਸੁਤੇ ਕਰੇ ਸੰਤ ਕੇ ਦੁਖੀ ਕੋ ਨਾਹੀ ਠਾਉ ਨਾਨਕ ਸੰਤ ਪਾਵੇ ਤਾ ਲੈ ਮਿਲਾਏ ਸੰਤ ਕਾ ਦੁਖੀ ਅਧ ਬੀਚ ਤੇ ਟੁੱਟੈ ਸੰਤ ਕਾ ਦੁਖੀ ਕਿਤੇ ਬਾਜ ਨਾ ਪਹੁੰਚੇ ਸੰਤ ਕਾ ਦੁਖੀ ਕੋ ਉਦਿਆਨ ਪਰਮਾਈ ਹੈ ਸੰਤ ਕਾ ਦੁਖੀ ਉਜੜ ਪਾਈ ਹੈ ਸੰਤ ਕਾ ਦੁਖੀ ਅੰਤਰ ਤੇ ਦੁਖਾ ਦੁਖੀ ਕੀ ਪੁਜੈ ਨਾ ਆਸਾ ਸੰਤ ਕਾ ਦੁਖੀ ਉੜ ਚਲੇ ਨਿਰਾਸਾ ਸੰਤ ਕਾ ਦੁਖੀ ਦੋਖ ਨਾ ਤ੍ਰਿਸ਼ਟੈ ਸੰਤ ਕਾ ਦੋਖ ਨਾ ਤ੍ਰਿਸ਼ਟੈ ਕੋਈ ਜੈਸਾ ਪਾਵੇ ਤੈਸਾ ਕੋਈ ਪਿਆ ਕਿਤਨਾ ਮੇਟੈ ਕੋਈ ਨਾਨਕ ਜਾਣੇ ਸੱਚਾ ਸੋਈ ਲਭ ਕਟ ਜਿਸ ਕੇ ਉਹ ਕਰਨਾ ਹਾਰ ਸਦਾ ਸਦਾ ਤਿਸ ਕੋ ਨਮਸਕਾਰ ਪ੍ਰਭ ਕੀ ਉਸਤਤ ਕਰੈ ਦਿਨ ਰਾਤ ਇਸੇ ਪਿਆਰ ਸਾਸ ਗਿਆਸ ਸਭ ਕੁਛ ਵਿਰ ਤੋਤ ਹੈ ਤਿਸ ਕਾ ਕੀਆ ਜੈਸਾ ਕਰੇ ਤੈਸਾ ਕੋ ਦੀਆ ਆਪਨ ਖੇਲ ਆਪ ਕਰਨਾ ਹਾਰ ਦੂਸਰ ਕੌਣ ਕਰੇ ਵਿਚਾਰ ਜਿਸ ਨੂੰ ਕਿਰਪਾ ਕਰੇ ਤੁਸੀਂ ਆਪਣ ਨਾਮ ਸੰਸਾਰ ਮਨ ਤਨ ਮੁਖ ਬੋਲੇ ਹਰ ਮੁਖੀ ਸਦਾ ਸਦਾ ਜਾਣੋ ਤੇ ਸੁਖੀ ਏਕੋ ਪੂਜੈ ਸਾਧ ਸੰਗ ਹਰ ਹਰ ਜਸ ਕਹਿਤ ਸਭ ਰੋਗ ਤੇ ਹੰਜਨ ਰਹਿਤ ਹਰ ਦਿਨ ਕੀਰਤਨ ਕੇ ਵਖਿਆਨ ਰਸ ਮੈਂ ਸੋਈ ਨਿਰਵਾਨ ਸੋ ਸੇਵੋ ਕੋ ਕਿਸ ਤੇ ਡਰੇ ਜੈਸਾ ਸਤੈ ਸਾ ਦ੍ਰਿਸ਼ਟਾਇਆ ਆਪਣੇ ਪਾਰਗ ਮੈਂ ਆਪ ਸਮਾਇਆ ਸੋਧਤ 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 ਸੀਜਿਆ ਹੋਰ ਕੋਈ ਸਾਧ ਨਾ ਦੇ ਸੁਜਿਆ ਜਲ ਦੇਖ ਤਬ ਸਭ ਕੁਛ ਮੂਲ ਨਾਨਕ ਸੋ ਸੁਖ ਸੋਈ ਨਾ ਕਿਛ ਜਨਮੇ ਨਾ ਕਿਛ ਮਰੇ ਆਪਣ ਚਲਤਾ ਪੀਤੇ ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ ਆਧਿਆਕਾਰੀ ਤਾਰੀ ਸਭ ਸ੍ਰਿਸ਼ਟ ਆਪੇ ਆਪ ਸਗਲ ਮੈਂ ਆਪ ਅਨੇਕ ਜੋਤ ਰਹਿ ਥਾਪ ਉਹ ਥਾਪ ਅਵਨਾਸੀ ਨਾਹੀ ਕਿਛ ਖੰਡ ਤਾਰੇ ਤਾਰੇ ਹੋ ਬ੍ਰਹਮੰਡ ਅਲਖ ਅਪੇ ਮੁਰਖ ਪਰਤਾਪ ਆਪ ਉਪਾਇ ਨਾਨਕ ਜਾਪ ਜਿਨ ਪ੍ਰਭ ਜਾਤਾ ਸੋ ਸੋ ਭਾਵੰਤ ਸਗਲ ਸੰਸਾਰ ਉਧਰੇ ਤਿਕ ਮੰਤਰ ਪ੍ਰਭ ਕੇ ਸੇਵਕ ਸਗਲ ਉਧਾਰਨ ਪ੍ਰਭ ਕੇ ਸੇਵਕ ਦੁਖ ਵਿਸਾਰਨ ਆਪੇ ਮੇਲੇ ਕਿਰਪਾਲ ਰਾਮ ਨਾਨਕ ਕਿਨ ਪੁਰਖ ਕੋ ਉੱਤਮ
कर मान करे सो प्रभु के रंग सदा सदा बसे हर संग जस भाए होए सो होए करने मार पछाने सोए प्रभु का किया जन मीठ लगाना जैसा सात ऐसा दृष्टाना जिसते उपजे तिस माए समाए ओ सुख निदान रूप बने आए आप सुखो आप दीनो मान नानक प्रभु जाने हुए ना ही मोह है जो सगल कर सोए अनवंता हुए क्या को गर्भ है जा सब को किसका लिया दर्प है अक्षु राजे को कहावे प्राप्त की कला बिना कहतावे जे को हुए बह दातार इस दिन हाथ जाने गवार इस गुर प्रसाद टूटा हो रोग नानक सो जन सदा है रोग जो मंदर को थाम मैं थमन तो गुर का शब्द मनो साधु संग मिल जोत प्रगटावे संतन की बात छो बसते आई तेरे संग लपी पतंग नाम जप हिरदे माहे नानक पासे जी कर जाए इस वखर को लैन तू आया राम नाम संतन कर पाया आज अभिमान लेहो मन मोन राम नाम हृदय में साधु के पूरन देसे चुका निरपो हुए बसे सगल व्यार न देखे नसे उसका साथ इन के पाताई सास संग अपना मुरारी पाई चुके प्रम गवन सुनाना ने हर हर जैसन आप साधु भी हो ही कला तारी सभी दुख निवारे तुल दे तत्काल उतार निर्मल सोपाय अमृत एक नाम मन माहे समानी दुख रोग बिन से पे परम साध नाम निर्मलता के कर्म सब ते ऊजला की सो पावानी नानक ले गुण नाम सुहानी सब ते ऊजला की सो सुखमनी अमृत प्रभ नाम भगत जना के मन विश्राम वाहिगुरु जी का खालसा वाहिगुरु जी की फतेह बोले सो निहाल हमरी करो हाथ रक्षा पूर्ण होए जत की इच्छा हमरे दुष्ट समय तुम काबो आप हाथ दे मोहे बचाओ मोर शाणज कर दे करिए सब बैरन को आन संगरिए तुम्हें शाड़ कोई अवर न त्याओ जो बर जाऊं सो तुम ते पाओ आप हाथ दे मुझे अवरिय मरण काल का त्रास दवरिय राख ले ओ मैं राख नहारे साहेब संत सहाय प्यारे काल पाए ब्रह्म अवतरा काल पाए सब जू अवतरा काल पाए कर विष्णु प्रदासा सकल काल का किया तमाशा जवन काल जोगी सब कियो वेद राज ब्रह्मा जो थियो जवन काल सब लोक सवारा नमस्कार है ताई हमारा जवन काल सब जगत बनायो देव दैत जशन उपजायो आद्या देखे अवतारा सोई गुरु समझियो नमस्कार दस ही को हमारी सर पर जाज ने आप सवारी शिवकन को शिव गुर सुख दियो शतरन को पल मोह बद कियो कट कट के अंतर की जानत भले बुरे की पीर प्रशांत संतन दुख पाए ते दुखी सुख पाए साधन के सुखी एक एक की पीर पछाने कट कट के पट पट की जाने जब उद करक करा करता तारा पर जतरत
तव देह अपारा जेते बदन सरट सब तहर आपे अपनी बूज उचार महादेव को कहत सदा शिव नर सब होए दुष्ट सदा कुरबान कह नानक सुनो संतो सब प्यारो साचा नाम मेरा आधारो वाजे पंज शब्द कर सुभागे शब्द वाजे कलाजित कर तारिया पांच दूत दवास किसे काल कंटक माया तरकार पांच जन को सिनाम हर के लागे कह नानक तैस को आत्म कर आनंद वादे आनंद सुनो बड़ बागियो सगल मनोरथ सुनते पूरे करते जानी सुनते पुनीत कहते पवित्र सतगुर आपर पूरे बिनवंत नानक गुर चरन लागे बाजे अनहद दूरे सुनते पुनीत कहते भरपूरे बिनवंत नानक गुर चरन लागे बाजे अनहद दूरे सलोक पवन गुरु पाणी पिता माता करत महान दिवस रात दुइ दुआई दाया चंगियाँ बुरियाँ वाचे धर्म अधूर करमियाँ को अपनी के नेड़े के दूर जिन्नी नाम त्याया कैम सकत कार नानक देव कृतले किती छुपी नार जिन्नी नाम त्याया कैम सकत कार नानक देव कुदले गिनती छुट्टी वाहेगुरु जी ठाकुर तुम पै अरदास जियो पिंड सब तेरी तुम मात पिता हम मालिक तेरे तुम्हारी कृपा में सुख कनेरे कोई न जाने उचेते ऊचा भगवंत सगल सामग्री तुमरे सूतर तारी तुम दे हो सो आज्ञाकारी गत वित जानी नानक दास सदा कुर्बानी तुदया के पिंड सब तेरा वाहे गुरु कहो नानक सब तेरी वडियाई कोई नाम न जाने मेरा वाहे गुरु सतनाम श्री वाहे गुरु सतनाम श्री वाहे गुरु तीने ताप निवारण हारा दुख हन ता सुख रास ताको बिगर ना को लागे जाकी प्रभागे अरदास अरदास एको ओंकार वाहेगुरु जी की फतेह श्री भगवती जी सहाय वार श्री भगवती जी की पातशाही दसवीं
ਕਿਰਤਨ ਭਗਵਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰ ਗੋਬਿੰਦਨੋ ਸਿਮਰੋ ਸ੍ਰੀ ਹਰ ਰਾਏ ਸ੍ਰੀ ਹਰ ਕ੍ਰਿਸ਼ਨ ਧਿਆਈਐ ਜਿਹ ਡਿਠੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨਾਉਣ ਦਿਆਵੈ ਧਾਈ ਸਭ ਤਾਈ ਹੋਇ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਤਾਈ ਹੋਇ ਸਹਾਇ ਸਭ ਤਾਈ ਹੋਇ ਸਹਾਇ ਦਸਾਂ ਪਾਤਸ਼ਾਹਾਂ ਦੀ ਜੋ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਾਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਚਲਾਈ ਤੇ ਗਵਾਹੀ ਦੇ ਕੇ ਅੰਡਿਟ ਕੀਤਾ ਤਿੰਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸਿਹ ਦਿੱਤੇ ਬੰਦ ਬੰਦ ਕਟਵਾਏ ਖੂਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਾਰਿਆਰਿਆਂ ਨਾਲ ਚਰਾਹੇ ਗਏ ਗੁਰਦੁਆਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਿਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਕਿਰਤ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੇ ਚਿੱਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਹਾ ਦੇਗ ਤੇਗ ਫਤਿਹ ਬਿਰਧ ਕੀ ਪੈ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੋ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜਹਕਾਰ ਬੋਲੋ ਜੀ ਸਿੱਖਾਂ ਦਾ ਮਾਨਣੀ ਵਾ ਮਤ ਉੱਚੀ ਮਤ ਦਾ ਰਖਾਇਆ ਪੇ ਅਕਾਲ ਪੁਰਖ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕਰਕੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਤਿੰਨਾਂ ਦੀ ਸੇਵਾ ਸੰਭਾਲ ਖੁੱਲ੍ਹੇ ਦਰਸ਼ਨ ਦੀਦਾਰ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਪੰਥ ਦੀ ਚੜ੍ਹਦੀ ਕਲਾ ਬਖਸ਼ੋ ਸੱਚੇ ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮ ਕਏ ਕਾਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਦੇ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਅਪਿੰਦਰ ਸਿੰਘ ਅਪਿੰਦਰਪਾਲ ਸਿੰਘ ਸਾਰੇ ਹੀ ਪਰਿਵਾਰ ਨੇ ਇਕੱਤਰ ਹੋ ਕਰਕੇ ਉਹਨਾਂ ਦੀ ਸਪੁੱਤਰੀ ਬੀਬੀ ਗੁਰਨੀਤ ਕੌਰ ਦੇ ਵਿਆਹ ਸ਼ਾਦੀ ਦੇ ਕਾਰਜਾਂ ਨੂੰ ਰਾਸ ਕਰਨ ਵਾਸਤੇ ਆਪ ਜੀ ਦੇ ਚਰਨ ਕਮਲਾਂ ਦਾ ਓਟ ਆਸਰਾ ਲੈਂਦੇ ਹੋਏ ਆਪਣੇ ਗ੍ਰਹਿ ਵਿਖੇ ਸ਼੍ਰੀ ਸੁਖਮਣੀ ਸਾਹਿਬ ਦੇ ਪਾਠ ਕਰਵਾਏ ਨੇ ਗੁਰਬਾਣੀ ਦਾ ਜਾਪ ਕਰਦਿਆਂ ਸੇਵਾ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਮੁਆਫੀ ਬਾਸ਼ਨੀ ਅੱਗੇ ਵਾਸਤੇ ਸੁਸਵਾਠ ਗੁਰਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਤਾਕਤ ਬੁੱਧੀ ਬਖਸ਼ ਕਰਨੀ ਜਿਸ ਮਨਕਾਮਨਾ ਨੂੰ ਮੁੱਖ ਲੈ ਕੇ ਗੁਰਬਾਣੀ ਦੇ ਜਾਪ ਕਰਵਾਏ ਨੇ ਮਨਕਾਮਨਾ ਪੂਰੀਆਂ ਕਰਨੀਆਂ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਚੜ੍ਹਦੀਆਂ ਕਲਾਂ ਬਖਸ਼ਣੀਆਂ ਆਪ ਜੀ ਨੇ ਇਸ ਕਾਰਜ ਨੂੰ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣਾ ਅੰਗ ਸੰਗ ਹੋ ਕੇ ਨਿਭਾਉਣਾ ਕਾਰਜ ਦੇ ਵਿੱਚ ਆਪ ਸਹਾਈ ਹੋ ਕੇ ਸੇਵਕਾਂ ਦੇ ਕਾਰਜ ਰਾਸ ਕਰਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸੰਗਤਾਂ ਤੁਹਾਡੇ ਦਰਬਾਰ ਦੀ ਹਾਜ਼ਰੀ ਭਰਦੀਆਂ ਹੋਈਆਂ ਤਿਲਫੁਰ ਲੈ ਕੇ ਹਾਜ਼ਰ ਹੋਈਆਂ ਨੇ ਹਾਜ਼ਰੀ ਪ੍ਰਵਾਨ ਕਰਨੀ
ਸਮੂਹ ਪਰਿਵਾਰ ਵੱਲੋਂ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਆਪ ਜੀ ਨੂੰ ਬੜੇ ਸੋਹਣੇ ਸੁੰਦਰ ਪਹਿਸ਼ਾ ਕੇ ਪਹਿਨ ਆਏ ਨੇ, ਬੇਅੰਤ ਮਾਂ ਦੇ ਗੱਫੇ ਭੇਟਾ ਕੀਤੇ ਨੇ, ਅੰਗੀਕਾਰ ਕਰਨੇ ਸੇਵਕਾਂ ਦੇ ਲੋਕ ਪਰਲੋਕ ਦੇ ਵਿੱਚ ਪੜਦੇ ਕਜਨੇ ਮਹਾਰਾਸ਼ਟਰ ਦੇ ਪਾਤਸ਼ਾਹ ਜੀ, ਸਮੂਹ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਖ ਸਜ ਕੇ ਹਾਜ਼ਰ ਅਥਵਾ ਚਾਹ ਦਾ ਲੰਗਰ ਪ੍ਰਸ਼ਾਦ ਹਾਜ਼ਰ ਹੈ ਆਪ ਜੀ ਕੇ ਦਰ ਪ੍ਰਵਾਨ ਹੋਵੇ ਜੀ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ, ਪਵਿੱਤਰ ਹੁਕਮਨਾਮੇ ਬਖਸ਼ੋ, ਆਪ ਜੀ ਦੇ ਹੁਕਮਾਂ ਤੇ ਗੱਲਾਂ ਦੀ ਆਗਿਆ ਸਮਰੱਥਾ ਬਖਸ਼ੋ, ਸਹੀ ਪਿਆਰੇ ਮੇਲ ਜਿਨ ਮਿਲੇ ਆਪ ਜੀ ਕਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾਇਆ ਗਿਆ ਭਈ ਅਨਾਨਕ ਕੀ ਕਬਰ ਚਲਾਇਓ ਪੰਥ, ਸਭ ਸੇ ਕਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੋਚੈ ਖੋਜ ਸ਼ਬਦ ਮੈਂ ਲਿਹੇ, ਰਾਜ ਕਰੇਗਾ ਖਾਲਸਾ ਕੀ ਰਹਿ ਨ ਕੋਈ, ਵਾਰ ਹੋਏ ਸਭ ਮਿਲੇਂਗੇ ਵਜੀ ਸ਼ਰਨ ਜੋ ਹੋਏ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰੇ ਉਤਾਰਨ ਹਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰੇ ਉਤਾਰਨ ਹਾਰ, ਬੋਲੇ ਵਾਹਿਗੁਰੂ ਜੀ ਕਾ ਖਾਲਸਾ।